सत श्री अकाल सारे किसान भरावां नूं, मैं गुरदीप सिंह कृषि भगत तों। साथियों, तुसीं कोटन की फसल देख रहे हो। कोटन की फसल ते काफ़ी मेहनत चल रही है मेरी तरफ तों, ते जिहड़ा भी किसान मिलदा उहनूं समझाया जांदा है कोटन दे बारे, क्योंकि पुराने सिस्टम नूं छड्ड के नवे सिस्टम दे ओर आपां बढ़ रहे हैं। तां सब नूं पता है पैस्टिसाइड फ्री कोटन दे विच आपां खड़े हैं। पैस्टिसाइड फ्री कोटन टाटा दी दिग्गज ते 926 वरायटी दोनों ही लगिया हुई हैं इस फील्ड दे विच। तुसी देख रहे हो फुल फलाका बहुत वधिया तरीके नाल आया होया। साथियों, पैस्टिसाइड फ्री किवें करदे आ सब नूं पता है, डॉक्टर दलाल पद्धति दे नाल आपां कर रहे हैं, ते स्प्रेहां वगैरह सब कुछ आपां दसियां हुई हैं। पैस्टिसाइड दा बिल्कुल यूज नहीं करना, खुराकी स्प्रेहां फोलियर दे विच आपां देनी है। छी स्प्रेहां दा जिक्र किया होया है। छी स्प्रेहां दा जिक्र करन तों पहला मैं तुहानूं दस्सां, अज इक एक्सपैरिमेंट किया जो डॉक्टर दलाल पद्धति दे विच हैगा। डॉक्टर दलाल पद्धति दे विच साथीओ एक्सपेरीमेंट मैं किया, चौंकाने वाली गल है कि एग्रीकल्चर दे जिहड़े साइंटिस्ट है, एग्रीकल्चर डिपार्टमेंट है, ओह एक बोल का वजन 5 ग्राम दसदा हुंदा कि 5 ग्राम जिवें इह टिंडा है उहदा वजन होगा, बोल का वजन 5 ग्राम होगा। बट अज मैं की देखिया, 5 टिंडिया का वजन किया खिड़ी हुई रूई का, जी खिड़ी हुई रूई है उसका वजन किया, तो साथियों तुसी 7 ग्राम तो लैके 8 ग्राम के विचाले वह वजन बैठा, 7.5 ग्राम पर खिली हुई रूई का वजन बैठा जोड़ा अज चैकअप किया गया साड़ी तरफ तो। बहुत वधिया खुशी हुई जान के कि भी इन्ना इन्ना वजन आ रहा है। होर थां तो भी किसान पिक पा रहे वजन तोल तोल के, बहुत वधिया रिजल्ट आ रहे हैं। तो कई वीरां दे फोन आउंदे जी, थोड़े पैस्टिसाइड फ्री दे विच गुलाबी सुंडी दा अटैक किवें है, किस तरीके नाल है। बहुत वारी समझाया भी गुलाबी सुंडी की चीज़ है, गुलाबी सुंडी किवें पैस्टिसाइड फ्री दे नरमे दे विच किस तरीके नाल अपना इंटरफेयर करती है, उस बारे फिर दस दिए। गुलाबी सुंडी का ज़्यादा डर बनया होया किसानां दे विच, दस दिए भी जिवें आ बोल है, बोल दी 4 गुल्लियां दे विच्चों 4 सिकरियां दे विच्चों एक ही सिकरी नूं अगर आपां कोई पैस्टिसाइड नहीं करदे तां एक ही सिकरी दे विच उह बैठी रहेगी, एक ही सिकरी दे विच आपदा जीवन काल पूरा करके जांदी रहेगी। ते आह सब तों वड्डा फंडा है। ते कोटन दे विच कोई भी साथी आ के चैक कर सकदा अपने दे विच वी आपां कुदरती झूठ ना बोलदे होईए। ते मेरा जिहड़ा मुंडा विलेज है बहुत ही मेहनती फार्मर है, ते फार्मर एक वारी साढ़े विलेज दे हाफ अद्धे 100% तो 50% फार्मर है जिहड़े कोटन है जिहड़ा पैस्टिसाइड फ्री कर रहे हैं। बहुत ही मेहनत का विश्वास किया किसानों ने, तो हुण उहनां नूं रिजल्ट देखण नूं मिल रहा है। तो साथियों, तुसीं बोल दा एक गुल्ली अपने उह खराब करेगी, तो पैस्टिसाइड नरमे दे विच गुलाबी सुंडी दा अटैक अपने आप ही क्यों घट जांदा है, यह भी गल सोचने वाली। साथियों तुहानूं दस रहा भी 50 तक ही शाकाहारी कीट कीटां की गिनती हुई है, तो 147 कीट जिहड़े मांसाहारी कीट है। कोई तुहानूं दस दिया मित्र कीट, कोई दुश्मन कीट किसान का नहीं हुंदा, क्योंकि जिहड़ी क्राइसोपा है उहदी जिहड़ी मादा है वह शाकाहारी है, तो क्राइसोपा जिहड़ा तेला वगैरह खाता है वह मांसाहारी। तां आपां किसी नूं भी मित्र कीट ते दुश्मन कीट नहीं कह सकते, क्योंकि ये बाजार की बनाई हुई पासा है, तो इसनों आपां समझना पवेगा कि अपने खेती नूं इस तौर तरीकों से लैके आना पवेगा कि आप पैस्टिसाइड तो मुक्त होइए, तो आप बचीए इन्हां चीज़ों तो, अपना फायदा उठाइए। ओनली 6 खुराकों दीयां स्प्रेहां जांदियां डॉक्टर दलाल पद्धति दे नाल, ते बहुत वधिया खुशी हो रही है सानूं भी इस मैथड दे नाल असीं टाइम टू टाइम जुड़ गए। जिहड़े भी किसान इस पेज ते जुड़े हुए है, इस यूट्यूब चैनल ते जुड़े हुए है, उन्हां दा सारयां दा स्वागत है। पैस्टिसाइड फ्री कोटन है जिहड़ा उह काफ़ी किसान वीडियो देख देख के भी कर रहे हैं, काफ़ी फोन आउंदे है। तां एक फार्मर्स नूं रिक्वेस्ट है कि ज़्यादा जहर जिन्ना पाओगे उन्ना ही अपने गुलाबी सुंडी दा अटैक होवेगा। गुलाबी सुंडी दा अटैक किवें होवेगा, जिवें एक बोल दे विच गुलाबी सुंडी आपदा जीवन काल बैठी वधिया तरीके नाल कर रही है व्यतीत, तो उस नूं आपां छेड़ांगे, स्प्रेइंग करांगे, स्प्रेइंग दी सुगंध उस तिकर पहुँचेगी, तो गुलाबी सुंडी अपने
ਕਿੰਡੇ ਦੇ ਵਿੱਚ ਆਪਣੇ ਬੋਲ ਦੇ ਵਿੱਚ ਗੇੜੇ ਲਾਵੇਗੀ, ਚੱਕਰ ਲਾਵੇਗੀ ਤਾਂ ਸਾਰੇ ਬਿਨੌਲੇ ਖਾਵੇਗੀ। ਤਾਂ ਸਾਰੀ ਸਾਈਡ ਹੋਈ ਸਪਰੇ ਪੈ ਰਹੀ ਹੈ ਟਿੰਡੇ ਦੇ ਉੱਤੇ, ਤਾਂ ਉਹਨੂੰ ਗੇੜੇ ਲਾਉਣੇ ਲਾਜ਼ਮੀ ਹੈ। ਅਤੇ ਗੇੜੇ ਲਾਊਗੀ ਤਾਂ ਆਪਣਾ ਬੋਲ ਓਪਨ ਨਹੀਂ ਹੋਊਗਾ ਅਤੇ ਆਪਾਂ ਨੂੰ ਬੈਨੀਫਿਟ ਨਹੀਂ ਹੋਏਗਾ। ਅਗਰ ਆਪਾਂ ਸਪਰੇ ਨਹੀਂ ਕਰਦੇ ਤਾਂ ਇੱਕ ਹੀ ਬੋਲ ਖਤਮ ਹੋਏਗੀ। ਕਿਸੇ ਭਰਾ ਦਾ ਪੈਸ਼ਡ ਕੋਟਨ ਫਰੀ ਹੈ ਤਾਂ ਉਸ ਦੇ ਵਿੱਚ ਜਾ ਕੇ ਜਿਹੜਾ ਪੈਸ਼ਾ ਜਿਹੜਾ ਬੰਦਾ ਦੇਖ ਸਕਦਾ, ਅਤੇ ਜਿਹੜਾ ਪੈਸ਼ਡ ਨਹੀਂ ਕਰ ਰਿਹਾ ਉਹ ਦੂਜੇ ਦੇ ਖੇਤ ਵਿੱਚ ਜਾ ਕੇ ਚੈੱਕ ਕਰੋ ਜ਼ਹਿਰ ਵਾਲੇ ਖੇਤ ਦੇ ਵਿੱਚ ਵੀ ਪੈਸ਼ਡ ਕਰੇ ਤੋਂ ਬਾਅਦ ਵਾਈਟ ਫਲਾਈ ਦਾ ਅਟੈਕ ਕਿੰਨਾ ਹੋ ਰਿਹਾ। ਕਿਉਂਕਿ ਵਾਈਟ ਫਲਾਈ ਸਾਥੀਓ ਜੀਵਨ ਚੱਕਰ ਵਾਈਟ ਫਲਾਈ ਦਾ ਬਹੁਤ ਹੀ ਤਕੜਾ ਹੈ। ਆਪਦਾ ਜੀਵਨ ਯਾਪਨ ਆ ਜਿਹੜਾ ਸੈੱਟ ਕਰ ਲੈਂਦੀ ਹੈ, ਇਹ ਫਿਕਸ ਕਰ ਲੈਂਦੀ ਹੈ ਵੀ ਆਪਾਂ ਇੰਨੇ ਦਿਨਾਂ ਤੋਂ ਇੰਨੇ ਦਿਨਾਂ ਤੀਕਰ ਆਂਡੇ ਦੇ ਕੇ ਆਪਦਾ ਕਿਰਿਆਕਲਾਪ ਪੂਰਾ ਕਰਨਾ। ਕਿਉਂਕਿ ਵਾਈਟ ਫਲਾਈ ਦਾ ਜਿਹੜਾ ਜੀਵਨ ਕਾਲ ਹੈ ਉਹ 27 ਦਿਨਾਂ ਤੋਂ ਲੈ ਕੇ 72 ਦਿਨਾਂ ਤੱਕ ਹੈ। ਇਹ ਆਪਦਾ ਜੀਵਨ ਕਾਲ 7 ਦਿਨਾਂ ਤੀਕਰ ਵੀ ਲੈ ਕੇ ਆ ਸਕਦੀ ਹੈ, 27 ਦਿਨਾਂ ਤੱਕ ਵੀ ਆ ਕੇ ਲੈ ਸਕਦੀ ਹੈ। ਕਿਉਂਕਿ ਕੀਟ ਹੈ ਜੀਵਨ ਕਾਲ ਸੈੱਟ ਕਰਨ ਦੀ ਸ਼ਮਤਾ ਰੱਖਦਾ, 7ਵੇਂ ਦਿਨ ਵੀ ਆਂਡੇ ਦੇ ਸਕਦਾ। ਜੇ ਆਪਾਂ ਪੈਸ਼ਡ ਕਰਦੇ ਹਾਂ ਤਾਂ 7ਵੇਂ ਦਿਨ ਐਗ ਦੇਣਾ ਸਟਾਰਟ ਕਰੇਗਾ, ਅਗਰ ਪੈਸ਼ਡ ਨਹੀਂ ਕਰਦੇ ਤਾਂ ਜਾ ਕੇ 3ਵੇਂ ਦਿਨ ਹੀ ਇਹ ਐਗਲਿੰਗ ਕਰੇਗਾ। ਉਹ ਵੀ ਐਗਲਿੰਗ ਕਰੇਗਾ 125-125 ਦੇ ਜੋੜੇ ਦੇ ਵਿੱਚ, 125-125 ਉਹਦੇ ਵਿੱਚ ਨਰ ਮਾਦਾ ਵੀ ਹੋਣਗੇ 125 ਦੇ ਵਿੱਚ, ਤਾਂ ਉਹ ਵੀ ਆਪਣੇ ਮਾਦਾ ਘੱਟ ਜਾਣੀ ਹੈ। ਅਗਰ ਤੁਸੀਂ ਸਪਰੇਇੰਗ ਕਰਦੇ ਹੋ ਤਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਬਿਨਾਂ ਮੈਟਿੰਗ ਤੋਂ ਹੀ ਐਗਲਿੰਗ ਸਟਾਰਟ ਕਰੇਗਾ ਅਤੇ ਆਪਾਂ ਨੂੰ ਨੁਕਸਾਨ ਪਹੁੰਚਾਏਗਾ। ਤਾਂ ਹਾਲ ਫਿਲਹਾਲ ਮੈਂ ਦੇਖ ਰਿਹਾ ਵੀ ਜਿਹੜਾ ਪੈਸ਼ਡ ਨਰਮ ਹੈ ਤੁਹਾਨੂੰ ਪੱਤੇ ਵੀ ਸ਼ੋ ਹੋ ਰਹੇ ਆ, ਪੈਸ਼ਡ ਕੋਟਨ ਜਿੱਥੇ ਹੁੰਦਾ ਉਹ ਵੀ ਆਪਾਂ ਦੇਖਦੇ ਹਾਂ। ਕਿਉਂਕਿ ਫਾਰਮਰਸ ਨੂੰ ਸਮੱਸਿਆਵਾਂ ਨੂੰ ਕੱਢਣਾ ਆਪਣਾ ਮਹੱਤਵ ਆਪਣੀ ਜ਼ਿੰਮੇਦਾਰੀ ਬਣਦੀ ਹੈ, ਅਤੇ ਉਹਨਾਂ ਨੂੰ ਦੱਸੀ ਦੀਆਂ ਗੱਲਾਂ ਬਾਤਾਂ ਵੀ ਇਸ ਤਰੀਕੇ ਨਾਲ ਤੁਸੀਂ ਕਰੋ ਅਤੇ ਜਿਹੜੇ ਫਾਰਮਰ ਟੱਚ 'ਚ ਆਉਂਦੇ ਉਹਨਾਂ ਨੂੰ ਦੇਣੇ। ਹੁਣੀ ਪੰਜਾਬ ਸਾਈਡ ਦਾ ਗੇੜਾ ਲੱਗਿਆ, ਸੰਗਰੀਆ ਸਾਈਡ ਦਾ ਗੇੜਾ ਲੱਗਿਆ ਇਹਨਾਂ ਦਿਨਾਂ ਦੇ ਵਿੱਚ, 1-2 ਸੰਡੇ ਅਤੇ ਮੰਡੇ ਦੇ ਦਿਨ। ਅੱਜ ਮੰਡੇ ਦੇ ਦਿਨ ਸ਼ਾਮ ਨੂੰ ਇਹ ਵੀਡੀਓ ਬਣ ਰਹੀ, ਉੱਥੋਂ ਦਾ ਵਿਜ਼ਿਟ ਕਰਨ ਤੋਂ ਬਾਅਦ ਕਿਸਾਨਾਂ ਨੂੰ ਕਾਫੀ ਸਮਝਾਇਆ ਗਿਆ, ਦੱਸਿਆ ਗਿਆ ਚੀਜ਼ਾਂ ਬਾਰੇ ਵੀ ਉਹ ਸੋਚਦੇ ਵੀ ਇਸ ਤਰੀਕੇ ਨਾਲ ਵੀ ਖੇਤੀ ਹੋ ਸਕਦੀ। ਕਿਉਂਕਿ ਇੱਕ ਪਲੇਟਫਾਰਮ ਕਿਸਾਨ ਨੂੰ ਨਹੀਂ ਮਿਲਦਾ, ਤਾਂ ਕਰਕੇ ਜਿਹੜਾ ਵੀ ਸਾਥੀ ਆ ਵੀਡੀਓ ਦੇਖਦਾ ਉਹ ਵੀਡੀਓ ਅੱਗੇ ਤੋਂ ਅੱਗੇ ਭੇਜੋ ਮੇਰਾ ਇਸ ਫੇਸਬੁੱਕ ਚੈਨਲ 'ਤੇ ਜਾਂ ਯੂਟਿਊਬ ਚੈਨਲ 'ਤੇ ਇੱਕ ਇੰਟਰਵਿਊ ਕੀਤਾ ਹੋਇਆ ਉਹ ਵੀ ਤੁਸੀਂ ਭੇਜੋ। ਬਾਕੀ ਕੀਟ ਸਵੱਛਤਾ ਮਿਸ਼ਨ ਦੀਆਂ ਕਲਾਸਾਂ ਵੀ ਇਸ ਚੈਨਲ 'ਤੇ ਮਿਲਣੀਆਂ, ਉਹ ਵੀ ਤੁਸੀਂ ਅੱਗੇ ਤੋਂ ਅੱਗੇ ਫਾਰਮਰ ਨੂੰ ਸ਼ੇਅਰ ਕਰੋ ਤਾਂ ਕਿ ਆਪਾਂ ਇਹ ਨੌਲੇਜ ਅੱਗੇ ਵਧਾਈਏ ਅਤੇ ਆਪਣਾ ਜਿਹੜਾ ਫਾਰਮਰ ਭਾਈਚਾਰਾ ਉਹਦਾ ਫਾਇਦਾ ਹੋ ਸਕੇ। ਤਾਂ ਤੁਸੀਂ ਦੇਖ ਰਹੇ ਹੋ ਕੋਟਨ ਟਾਟਾ ਦਿੱਗਜ ਵਰਾਇਟੀ ਲੱਗੀ ਹੋਈ ਹੈ, ਟਾਟਾ ਦਿੱਗਜ 'ਤੇ 926, ਤਾਂ ਬਹੁਤ ਵਧੀਆ ਪਰਫੋਰਮੈਂਸ ਟਾਟਾ ਦਿੱਗਜ ਦੀ ਚੱਲ ਰਹੀ ਹੈ ਹਾਲ ਫਿਲਹਾਲ। ਜਿਹੜੇ ਫੀਲਡ ਦੇਖ ਰਹੇ ਹਾਂ ਟਾਟਾ ਦਿੱਗਜ ਇੱਕ ਕੰਧ ਬਣ ਕੇ ਖੜਾ ਹੈ, ਕਿਉਂਕਿ ਰੈਜੀਡੈਂਸ ਪਾਵਰ ਸਾਰ ਤੋਂ ਜ਼ਿਆਦਾ ਬੀਜ ਕੰਪਨੀਆਂ ਨੇ ਪਹਿਲਾਂ ਹੀ ਆਪਾਂ ਨੂੰ ਦੱਸਿਆ ਸੀ ਇਹਦੇ ਵਿੱਚ ਰੈਜੀਡੈਂਸ ਪਾਵਰ ਬਹੁਤ ਜ਼ਿਆਦਾ ਕੀਟਾਂ ਦੇ ਪ੍ਰਤੀ। ਤਾਂ ਹੁਣ ਆਪਾਂ ਉਹ 6 ਸਪਰੇਹਾਂ ਦੀ ਗੱਲ ਕਰ ਲਈਏ ਸਾਥੀ, ਉਹ 6 ਸਪਰੇਹਾਂ ਆਪਾਂ ਕਿਸ ਤਰੀਕੇ ਨਾਲ ਕਰਨੀ। 50 ਡੇਜ਼ ਦੇ ਨਰਮਾ ਹੋ ਜਾਵੇ ਉਦੋਂ ਇਹ 6 ਸਪਰੇਇੰਗ ਸਟਾਰਟ ਹੋ ਜਾਂਦੀ। ਡਾਕਟਰ ਦਲਾਲ ਪ੍ਰਤੀ ਦੇ ਨਾਲ ਡਾਕਟਰ ਸੁਰਿੰਦਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਵੀ ਇਹੋ ਜਿਹੀ ਪਦਤੀ ਫਾਰਮਰਸ ਨੂੰ ਦੇ ਕੇ ਗਏ ਅਤੇ ਖਰਚਾ ਬਚਾਉਣ ਲੱਗ ਰਹੇ ਆ। 5-6 ਹਜ਼ਾਰ ਰੁਪਇਆ ਪਰ ਬੀਘਾ 5 ਕਨਾਲ ਦੇ ਹਿਸਾਬ ਨਾਲ ਖਰਚਾ ਬਚ ਰਿਹਾ। ਤਾਂ ਫਾਰਮਰ ਵੀ ਬਹੁਤ ਧੰਨਵਾਦ ਕਰਦੇ ਆ ਜਿਹੜੇ ਮਿਹਨਤੀ ਕਿਸਾਨ ਹੈ। ਤਾਂ ਇਹ ਆਪਾਂ ਨੂੰ ਕਿਵੇਂ ਕਰਨਾ? DAP 2.5 kg ਆਪਾਂ ਨੂੰ ਲੈਣਾ, 100 ਲੀਟਰ ਦੀ ਡੋਜ ਦੱਸਦਾ ਸਾਥੀਓ। ਬਾਰ ਬਾਰ ਫੋਨ ਆਉਂਦੇ ਆ ਵੀ ਕਿਵੇਂ ਕਰੀਏ। ਹੁਣ ਤੁਸੀਂ ਆਪਦੀ ਕਾਪੀ ਲੈ ਕੇ ਡਾਇਰੀ ਲੈ ਕੇ ਇਹਨੂੰ ਤੁਸੀਂ ਦੇਖ ਸਕਦੇ ਹੋ, ਲਿਖ ਸਕਦੇ ਹੋ, ਲਿਖ ਕੇ ਵਧੀਆ ਤਰੀਕੇ ਨਾਲ ਤੁਹਾਨੂੰ ਬਾਰ ਬਾਰ ਫੋਨ ਕਰਨ ਦੀ ਜ਼ਰੂਰਤ ਨਾ ਪਵੇ। 100 ਲੀਟਰ ਦੀ ਤੁਹਾਨੂੰ ਡੋਜ ਦੱਸ ਰਿਹਾ, 2.5 ਕਿਲੋ ਦਾ DAP, 2.5 ਯੂਰੀਆ ਅਤੇ ਆਪਣੇ ਸਾਥੀ ਜ਼ਿੰਕ। ਜ਼ਿੰਕ ਆਪਾਂ ਨੂੰ ਲੈਣਾ 21%, 500 ਗ੍ਰਾਮ। ਅਗਰ ਜ਼ਿੰਕ 21% ਨਹੀਂ ਮਿਲਦਾ ਤਾਂ 33% ਲੈਣਾ, 310 ਗ੍ਰਾਮ, 100 ਲੀਟਰ ਦੀ ਡੋਜ ਸਾਥੀ ਤੁਹਾਨੂੰ ਦੱਸ ਰਿਹਾ। ਕੋਈ ਵੀ ਪੱਤਾ ਜਲਣ ਦੀ ਸਮੱਸਿਆ ਨਹੀਂ ਆਵੇਗੀ, ਸਹੀ ਪਾਣੀ ਰੱਖੋਗੇ ਤਾਂ ਅਤੇ ਸਹੀ ਡੋਜ ਰੱਖੋਗੇ ਤਾਂ ਕੋਈ ਪੱਤਾ ਨਹੀਂ ਜਲੂਗਾ ਤੁਹਾਡਾ। ਤੁਸੀਂ ਬਾਰ ਬਾਰ ਕੁਐਸਚਨ ਨਾ ਕਰਿਆ ਕਰੋ, ਐਕਸਪੈਰੀਮੈਂਟ ਕਰਕੇ ਦੇਖ ਲਏ ਹੈ। ਕੋਟਨ ਦੇ ਜਿਹੜੇ ਵਿੱਚ ਮੈਂ ਖੜਾ, ਕਾਫੀ ਵਾਰ 3 ਵਾਰ ਸਪਰਿੰਗ ਦਲਾਲ ਘੋਲ ਦੀ ਹੋ ਚੁੱਕੀ ਹੈ, ਤਾਂ ਕੋਈ ਵੀ ਪੱਤਾ ਬਲਣ ਦੀ ਸਮੱਸਿਆ ਨਹੀਂ ਆਈ, ਬਰਨਿੰਗ ਹੋਣ ਦੀ ਸਮੱਸਿਆ ਨਹੀਂ ਆਈ। ਰਾਤੀ ਤੁਸੀਂ ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ। 50 ਦਿਨਾਂ ਦੇ ਕੋਟਨ ਤੋਂ ਇਹ ਸਪਰਿੰਗ ਸਟਾਰਟ ਹੋ ਜਾਂਦਾ। ਇਹਦੇ ਵਿੱਚ ਤੁਸੀਂ ਤੁਹਾਨੂੰ ਦੱਸਦਿਆਂ ਕਈ ਸਵਾਲ ਵੀ ਹੋਰ ਆਉਂਦੇ, ਬਰੌਨ ਆਪਾਂ ਐਡ ਕਰ ਸਕਦੇ ਹਾਂ ਕਿ ਨਹੀਂ? ਬਰੌਨ ਐਡ ਕਰ ਸਕਦੇ ਹਾਂ, ਪਰੰਤੂ ਬਰੌਨ ਆਪਣਾ ਕਦੋਂ ਕੰਮ ਕਰੇਗਾ? ਜਦੋਂ ਆਪਣੀ ਕੋਟਨ ਦੀ ਕਰੋਪ 40-45 ਦਿਨਾਂ ਦੀ ਹੈ ਉਦੋਂ ਹੀ ਕੋਟਨ ਦੀ ਕਰੋਪ ਦੇ ਵਿੱਚ ਬਰੌਨ ਕੰਮ ਕਰੇਗਾ। ਕਿਉਂਕਿ ਜਿਹੜੀ ਗੁੱਡੀ ਸੁੱਕ ਰਹੀ ਹੈ ਉਹਦਾ ਜੀਵਨ ਕਾਲ ਨਿਕਲ ਜਾਂਦਾ ਅਤੇ ਆਪਾਂ ਗੁੱਡੀ ਸੁੱਕਣ ਤੋਂ ਬਾਅਦ ਦੇਖਦੇ ਹਾਂ। ਤਾਂ ਪਹਿਲੀ ਗੱਲ ਤਾਂ ਇਹੀ ਹੈ ਵੀ ਚੰਗੀਆਂ ਲੈਬਾਂ ਤੋਂ ਮਿੱਟੀ ਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਕਿਸਾਨ ਪੈਸ਼ਡ ਫ੍ਰੀ ਕਰ ਰਹੇ ਹੈ
ਉਹਨਾਂ ਦਾ ਆਹ ਖਰਚਾ ਬਚ ਰਿਹਾ ਤਾਂ ਸਾਥੀ ਤੁਸੀਂ ਮਿੱਟੀ ਦੀ ਜਾਂਚ ਜ਼ਰੂਰ ਕਰਾਓ ਵੀ ਆਪਣੀ ਮਿੱਟੀ ਦੇ ਵਿੱਚ ਨੈਮਟੋਡ ਹੈ, ਫੰਗਸ ਹੈ, ਕੀ ਚੀਜ਼ ਆਪਣੇ ਦਿਖਾਈ ਦੇ ਰਿਹਾ, ਕਿਹੜੇ ਤੱਤ ਦੀ ਕਮੀ ਆ ਰਹੀ ਹੈ, ਫਿਰ ਤੁਹਾਨੂੰ ਜਾਂ ਕੋਈ ਗੁੱਡੀ ਸੁੱਕਣ ਦੀ ਕੋਈ ਸਮੱਸਿਆ ਨਹੀਂ ਆਏਗੀ ਅਤੇ ਮੈਗਨੀਸ਼ੀਅਮ ਦੀ ਘਾਟ ਦੇ ਲੱਛਣ ਨਹੀਂ ਦਿਖਾਉਂਗੇ ਅਗਰ ਤੁਸੀਂ ਧਰਤੀ ਦੇ ਵਿੱਚ ਪਹਿਲਾਂ ਹੀ ਇਹ ਪੂਰੀਆਂ ਕਰ ਲਓਗੇ ਤਾਂ। ਸਾਥੀਓ, 3 ਸਪਰੇਇੰਗ ਤੋਂ ਬਾਅਦ ਆਪਾਂ 4th-5th ਸਪਰੇਅ ਦੇ ਵਿੱਚ DAP ਨੂੰ ਹਟਾ ਕੇ 100 ਲੀਟਰ ਦੀ ਡੋਜ਼ ਦੱਸ ਰਿਹਾ ਸਾਥੀਓ, ਵਾਰ ਵਾਰ ਤੁਹਾਨੂੰ ਦੱਸਦਾ, ਵਾਰ ਵਾਰ ਕਿਸਾਨ ਫੋਨ ਨਾ ਕਰਨ ਇਸ ਮਾਮਲੇ 'ਚ, ਹੋਰ ਕੋਈ ਮਾਮਲਾ ਹੋਵੇ ਤਾਂ ਪੁੱਛ ਸਕਦੇ ਹਾਂ। ਤਾਂ ਸਾਥੀਓ, 1.5 kg ਮੈਗਨੀਸ਼ੀਅਮ ਸਲਫੇਟ, ਮੈਗਨੀਸ਼ੀਅਮ ਸਲਫੇਟ ਦੇ ਵਿੱਚ ਸਲਫਰ ਵੀ ਆਉਂਦਾ ਹੈ, ਮੈਗਨੀਸ਼ੀਅਮ ਵੀ ਆਉਂਦਾ ਹੈ, ਕਈ ਕਹਿੰਦੇ ਜੀ ਸਲਫਰ ਵਾਲਾ ਲੈ ਲਾ, ਕਈ ਕਹਿੰਦਾ ਜੀ ਮੈਗਨੀਸ਼ੀਅਮ ਵਾਲਾ ਲੈ ਲਾਂ ਜੀ, ਇੱਕੋ ਹੀ ਇਹ ਚੀਜ਼ ਹੈ MgSO4 ਕੰਬੀਨੇਸ਼ਨ ਦੇ ਵਿੱਚ ਹੀ ਮਿਲੇਗਾ ਤੁਹਾਨੂੰ, ਤਾਂ ਤੁਸੀਂ ਇਹਦਾ ਯੂਜ ਕਰ ਸਕਦੇ ਹੋ, ਤਾਂ ਇਹ ਚੀਜ਼ਾਂ ਨੋਟ ਕਰ ਲਿਓ। 10-10 ਦਿਨਾਂ ਦੇ ਅੰਤਰ ਤੋਂ ਸਪਰੇਹਾਂ ਕਰਨੀਆਂ ਆਪਾਂ ਇਹ। ਬਾਕੀ ਜੇ ਕਿਸੇ ਕਿਸਾਨ ਭਰਾ ਦੇ ਕੋਈ ਜੈਸਿਡ ਜਿਵੇਂ ਹਰਾ ਤਿਲ ਦਾ ਅਟੈਕ ਜ਼ਿਆਦਾ ਹੋ ਜਾਂਦਾ, ਫਸਲ ਕਮਜ਼ੋਰ ਹੈ, ਤਾਂ ਉੱਥੇ 5-5 ਦਿਨਾਂ ਦੇ ਉੱਤੋਂ ਵੀ ਆਪਾਂ ਇਹ ਦਲਾਲ ਕੋਲ ਕਰ ਸਕਦੇ ਹਾਂ। ਤਾਂ ਸਾਥੀਓ, ਤੁਹਾਨੂੰ ਹੋਰ ਅੱਗੇ 2 ਸਪਰੇਇੰਗ ਤੋਂ ਬਾਅਦ ਦੱਸਾਂ, ਆਪਣੇ 5 ਸਪਰੇਇੰਗ ਕੰਪਲੀਟ ਹੋ ਗਈ ਤਾਂ SOP 1 kg 100 ਲੀਟਰ ਦੀ ਆਪਾਂ ਲੈਣੀ ਹੈ, ਮੈਗਨੀਸ਼ੀਅਮ ਸਲਫੇਟ ਹਟਾ ਕੇ ਲੈ ਕੇ ਆਪਾਂ ਸਪਰੇਇੰਗ ਕਰ ਦਿੰਦੇ ਹਾਂ ਜਮ੍ਹਾਂ ਲਾਸਟ ਦੀ ਅਵਸਥਾ ਦੇ ਵਿੱਚ। 130 ਦਿਨਾਂ ਤੋਂ ਬਾਅਦ, 135 ਦਿਨਾਂ ਤੋਂ ਬਾਅਦ ਆਪਾਂ ਸਪਰੇਇੰਗ ਕਰ ਲੈਣੇ। ਕੀ ਕੰਮ ਕਰਦਾ SOP? ਟਿੰਡੇ ਨੂੰ ਵਧੀਆ ਖਿਲਾਫ ਦੀ ਔਰ ਲੈ ਕੇ ਜਾਵੇਗਾ, ਸਾਰੇ ਟਿੰਡੇ ਥੋੜ੍ਹੇ ਖਿਲਣਗੇ, ਵਧੀਆ ਰੇਸ਼ਾ ਦੀ ਮਾਤਰਾ ਸਹੀ ਹੋਵੇਗੀ, ਇਹੋ ਜਿਹੇ ਇਹ ਕੰਮ ਕਰਦਾ ਲਾਸਟ ਵਾਸਤੇ, ਤਾਂਹੀਓ ਆਪਾਂ ਇਹਨੂੰ ਛੱਡਿਆ। ਅਤੇ ਡਾਕਟਰ ਦਲਾਲ ਜੀ ਨੇ ਬਹੁਤ ਵਧੀਆ ਕੰਮ ਕੀਤਾ। ਤਾਂ ਰੇਡੂ ਘੋਲ ਦੇ ਬਾਰੇ ਚਰਚਾ ਕਰਦੇ ਹਾਂ, ਜਿਹੜਾ ਕੰਬੀਨੇਸ਼ਨ ਬਣਿਆ ਹੋਇਆ, ਬਾਕੀ ਫਾਰਮਰ ਹੈ ਜਿਹੜੇ ਕੋਈ ਵੀ ਸਪਰੇ ਹੈ ਉਸਦੇ ਵਿੱਚ ਪਾ ਰਹੇ ਹਾਂ, ਪਰੰਤੂ ਜਿਹੜਾ ਮੇਨ ਰਿਜ਼ਲਟ ਆਉਂਦਾ, ਵੀ ਮੇਨ ਰਿਜ਼ਲਟ ਆਪਣਾ ਕਿਵੇਂ ਆਊਗਾ, ਰੇਡੂ ਘੋਲ ਜਿਹੜਾ ਬਣਾਇਆ ਹੋਇਆ ਸੁਰਿੰਦਰ ਦਲਾਲ ਜੀ ਦੇ ਸਿੱਸਿਆ ਮਨਵੀਰ ਜੀ ਰੇਡੂ ਦੁਆਰਾ ਤਿਆਰ ਕੀਤੀ ਗਈ ਇਹ ਫੋਰਮੂਲਾ ਹੈ। ਤਾਂ ਸਾਥੀਓ, ਤੁਸੀਂ ਤੁਹਾਨੂੰ ਦੱਸਾਂ ਮੈਂ ਰੇਡੂ ਘੋਲ ਕਿਵੇਂ ਕਰਦਾ। ਰੇਡੂ ਘੋਲ ਆਪਾਂ ਪਹਿਲੀ ਪੋਤ ਹੀ 100 ਲੀਟਰ ਦੇ ਮਗਰ 2 ਪਾਊਚ, ਜਿਹੜੇ ਛੋਟੇ ਪਾਊਚ ਆਪਾਂ ਸਿਰ ਨਹਾਉਣੇ ਹੈ ਉਹ ਆਪਾਂ ਸਾਥੀਓ ਪਾ ਲੈਣੇ ਆ 100 ਲੀਟਰ ਦੇ ਵਿੱਚ, ਪਹਿਲਾਂ ਕੰਬੀਨੇਸ਼ਨ ਬਣਾ ਕੇ। ਉਸ ਤੋਂ ਬਾਅਦ ਸਾਥੀ ਆਪਾਂ ਕੀ ਕਰਨਾ, ਉਸ ਤੋਂ ਬਾਅਦ ਯੂਰੀਆ ਲੈਣੀ ਹੈ 2.5 ਕਿਲੋ, ਜੈਂਕ ਲੈਣੀ ਹੈ 33% ਜਾਂ 21%, ਜਿਹੜੀ ਤੁਹਾਨੂੰ ਡੋਜ ਦੱਸੀ ਸੀ ਉਸ ਹਿਸਾਬ ਲੈਣਾ, ਆਹ ਹੀ ਆਪਣੇ ਕੰਮ ਕਰੂਗਾ। ਤਾਂ ਇਹ ਰੇਡੂ ਘੋਲ ਹੈ, ਰੇਡੂ ਘੋਲ ਦਾ ਤੁਸੀਂ ਯੂਜ ਕਰ ਸਕਦੇ ਹੋ। ਕੋਈ ਹੋਰ ਵੀ ਇਨਫੋਰਮੇਸ਼ਨ ਕਿਸੇ ਭਰਾ ਨੂੰ ਲੈਣੀ ਹੋਵੇ, ਜਾਂ ਮੇਰਾ ਕੋਟਨ ਦੇਖਣਾ ਹੋਵੇ, ਜਾਂ ਮੇਰੇ ਵਿਲੇਜ ਦਾ ਕੋਟਨ ਦੇਖਣਾ ਹੋਵੇ, 1 ਦਿਨ ਪਹਿਲਾਂ ਫੋਨ ਕਰਕੇ ਆ ਸਕਦਾ, ਕੋਟਨ ਦਿਖਾ ਦੇਵਾਂਗੇ। ਫਾਰਮਰ ਕੋਈ ਵੀ ਦੇਖ ਸਕਦਾ ਕਿ ਕੋਈ ਦਿੱਕਤ ਨਹੀਂ, ਕਿਉਂਕਿ ਸਾਫ ਜਮ੍ਹਾਂ ਨਰਮੇ ਪਏ ਹੈ, ਅਤੇ ਜਿਹੜੀ ਵੀ ਕੰਡੀਸ਼ਨ ਹੋਊਗੀ ਤੁਹਾਨੂੰ ਦੇਖਣ ਨੂੰ ਮਿਲੂਗੀ। ਅਤੇ ਸਪਰਿੰਗ ਵਾਲੇ ਜਿਹੜੇ ਕਿਸਾਨ ਭਰਾ ਗੁਲਾਬੀ ਸੁੰਡੀ ਦੇ ਨਾਲ ਜੂਝ ਰਹੇ ਹੈ, ਜਿਹੜੇ ਹੁਣ ਨਵਾਂ ਫੁੱਲ ਫਲਾਕਾ ਚੱਲ ਰਿਹਾ ਉਹਨਾਂ ਦੇ ਵਿੱਚ ਗੁਲਾਬੀ ਸੁੰਡੀ ਪਾਈ ਜਾ ਰਹੀ, ਤਾਂ ਗੁਲਾਬੀ ਸੁੰਡੀ 'ਤੇ ਕੋਈ ਵੀ ਜ਼ਹਿਰ ਆ ਜਿਹੜਾ ਪ੍ਰਭਾਵੀ ਨਹੀਂ ਹੈ, ਤੁਸੀਂ ਜ਼ਹਿਰ ਦਾ ਯੂਜ ਨਾ ਕਰਦੇ ਹੋਏ ਤਾਂ ਸੈਂਪੂ ਵਗੈਰਾ ਜਾਂ ਨਿੰਮ ਓਇਲ ਦਾ ਵਧੀਆ ਰਿਜ਼ਲਟ ਮਿਲ ਰਿਹਾ ਜੀ। ਪਰ ਫਾਰਮਰ ਇਸ ਨਿੰਮ ਓਇਲ ਨੂੰ ਫੜ ਨਹੀਂ ਪਾਉਂਦੇ, ਫਾਰਮਰ ਫੜਦੇ ਨਹੀਂ ਨਿੰਮ ਓਇਲ ਨੂੰ, ਨਹੀਂ ਨਹੀਂ ਵੀ ਤਕੜੀ ਸਪਰੇ ਲਿਆਈ ਆਪਾਂ, ਤਾਂ ਜੇ ਨਿੰਮ ਓਇਲ ਦੀ ਔਰ ਜਾਓ 1500 PPM ਤੋਂ ਲੈ ਕੇ 20,000 PPM ਤੱਕ ਕਰਾਉਂਦਾ, ਵਧੀਆ ਰਿਜ਼ਲਟ ਦਿੰਦਾ, ਤਾਂ ਇਸ ਦੇ ਉੱਤੇ ਰਿਜ਼ਲਟ ਠੀਕ ਹੈ। ਪਰ ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਜ਼ਹਿਰ ਕਿਸੇ ਚੀਜ਼ ਦੇ ਪ੍ਰਭਾਵੀ ਹੈ, ਕਿਉਂਕਿ ਜ਼ਹਿਰ ਪ੍ਰਭਾਵੀ ਹੁੰਦਾ ਤਾਂ ਕਿਹੜੇ ਸਾਲਾਂ ਤੋਂ ਆਪਾਂ ਸਪਰੇਇੰਗ ਕਰ ਰਹੇ, ਹੁਣ ਆਪਾਂ ਕੀੜੇ ਨੂੰ ਮਾਰ ਲੈਣੇ। ਕੀੜਿਆਂ ਦੀ ਮਾਤਰਾ ਵੀ ਕੋਟਨ ਦੀ ਕਰੋਪ ਦੇ ਵਿੱਚ ਬਹੁਤ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ ਕੋਟਨ ਦੀ ਕਰੋਪ ਦੇ ਵਿੱਚ? ਸਾਥੀ, ਤੁਸੀਂ ਦੇਖ ਰਹੇ ਹੋ ਆਹ ਫੁੱਲ, ਪਰਾਗਣ ਜਿੰਨਾ ਵਧੀਆ ਹੋਵੇਗਾ ਉਨਾ ਵਧੀਆ ਹੀ ਬੜੇਵਾਂ ਬਣੇਗਾ, ਉਨੇ ਹੀ ਸੰਖਿਆ ਬੜੇਵਿਆਂ ਦੀ ਵਧੂਗੀ। ਤੁਸੀਂ ਦੇਖ ਰਹੇ ਹੋ ਜਿਹੜਾ ਕੋਟਨ ਦੀ ਕਰੋਪ ਦਾ ਫੁੱਲ ਹੈ, ਉਸ ਦੇ ਵਿੱਚ ਨਰ ਅਤੇ ਮਾਦਾ ਦੋਨੋਂ ਭਾਗ ਪਾਈ ਜਾਂਦੇ ਹੈ, ਅਤੇ ਆਪਣੇ ਇਹ ਫੁੱਲ ਦੇ ਜਿਹੜਾ ਤੁਸੀਂ ਸੋਚੋ, ਇੱਕ ਗੱਲ ਸੋਚੋ, ਜਿਹੜਾ ਪਲਾਂਟ ਹੈ ਪੂਰਾ ਹਰਾ ਹੈ, ਪਰੰਤੂ ਇਹਨਾਂ ਫੁੱਲ ਗੁੱਡਿਆਂ ਦੇ ਉੱਤੇ ਇਹੋ ਜਿਹਾ ਰੰਗ ਕਿਉਂ ਦਿੱਤਾ ਗਿਆ? ਇਹ ਰੰਗ ਸਾਥੀਓ ਕੀਟਾਂ ਨੂੰ ਆਕਰਸ਼ਿਤ ਕਰਨ ਵਾਲੇ ਵਾਸਤੇ ਹੁੰਦਾ ਹੈ। ਫੁੱਲਾਹਾਰੀ ਕੀਟ ਹੁੰਦੇ ਆ, ਚੈਫਰ ਵਿਟਲ ਹੋ ਗਿਆ ਸਭ ਤੋਂ ਪਹਿਲਾਂ, 3-4 ਪ੍ਰਕਾਰ ਦੇ ਕੀਟ ਜਿਹੜੇ ਪਰਾਗਣ ਦੇ ਵਿੱਚ ਸਹਾਇਕ ਹੈ ਕੋਟਨ ਦੇ ਵਿੱਚ, ਹੋਰ ਵੀ ਕੀਟ ਕਾਫੀ ਹੈ, ਤਾਂ ਇਹ ਓਨਲੀ ਆਪਣੇ ਪਰਾਗਣ ਵਾਸਤੇ ਲੱਗਿਆ ਹੋਇਆ ਸਿਸਟਮ ਹੈ। ਤਾਂ ਨਰਮਾ ਦਾ ਭਾਗ ਦੋਨੇ ਪਾਈ ਜਾਂਦਾ, ਸਲੇਟੀ ਭੂੰਡ ਹੈ ਜਿਹੜਾ ਭੂਰੀ ਜੀ ਭੁੰਡੀ ਆ ਉਹ ਵੀ ਇੱਥੋਂ ਤੋਂ ਕੱਟ ਕੇ ਖਾ ਰਹੀ, ਆਪਾਂ ਨੂੰ ਕੀ ਦਿੱਕਤ ਹੈ, ਇਹ ਭਲਾਂਦੀ ਸਾਰਾ ਖਾ ਜਾਵੇ, ਪਰ ਆਪਾਂ ਸਪਰੇਹਾਂ ਕਰਨਾ ਇਹਦੇ ਉੱਤੇ ਨਹੀਂ ਹਟਦੇ, ਆਪਾਂ ਕਰਦੀ ਕੋਈ ਦਿੱਕਤ ਨਹੀਂ, ਖਾ ਜਾਵੇ ਤਾਂ ਤੁਸੀਂ ਗੱਲ ਨੂੰ ਸਮਝੋ ਇਸ ਨੂੰ। ਹੁਣ ਤੁਸੀਂ, ਮੈਂ ਤੁਹਾਨੂੰ ਅੰਦਰੋਂ ਇਹਦੀ ਸਥਿਤੀ ਦਿਖਾਉਣਾ, ਜਿਹੜਾ ਉੱਪਰ ਤੁਸੀਂ ਲੱਗੇ ਹੋਏ ਦੇਖ ਸਕਦੇ ਹੋ ਇਹਦਾ ਇਹ ਨਰ ਭਾਗ ਹੈ ਸਾਥੀ,
ਹੁਣ ਕੋਈ ਮਨੁੱਖ ਕੋਈ ਵੀ ਬੰਦਾ ਕਹੇ ਵੀ ਮੈਂ ਸਾਰੇ ਰਾਤ ਦੇ ਵਿੱਚ ਜਾਂ ਸਾਰੇ ਦਿਨ ਦੇ ਵਿੱਚ ਫਿਰ ਫਿਰ ਕੇ ਆ ਜਿਹੜੇ ਪੋਲਨਸ ਹੈ, ਪਰਾਗਣ ਹੈ, ਨਰ ਭਾਗ ਹੈ, ਇਹਨੂੰ ਆਪਾਂ ਇਸ ਟਿਊਬ ਦੇ ਵਿੱਚ ਪਾ ਦੇਵਾਂਗੇ। ਕੋਈ ਵੀ ਨਹੀਂ ਕਹਿ ਸਕਦਾ ਵੀ ਆਪਾਂ ਟਿਊਬ ਦੇ ਵਿੱਚ ਪਾ ਦਾਂਗੇ ਅਤੇ ਆਪਾਂ ਨੂੰ ਖਤਰਾ ਟਲ ਜੂਗਾ ਅਤੇ ਆਪਾਂ ਕੀਟਾਂ ਨੂੰ ਮਾਰ ਲਾਂਗੇ ਅਤੇ ਆਪਣੇ ਫਾਇਦਾ ਜੂ। ਕੋਈ ਕਿਸਾਨ ਕਹਿ ਦੇ ਵੀ ਮੈਂ ਸਾਰੇ ਨਰਮੇ ਦੇ ਵਿੱਚ ਇਸ ਤਰੀਕੇ ਨਾਲ ਆਹ ਜਿਹੜੇ ਉੱਤੇ ਪਰਾਗਣ ਦਿਖ ਰਹੇ ਆ, ਨਰ ਭਾਗ ਦਿਖ ਰਿਹਾ, ਇਸ ਨੂੰ ਮਾਦਾ ਭਾਗ ਦੇ ਵਿੱਚ ਪਾ ਦਈਏ, ਨਹੀਂ ਪਾ ਸਕਦੇ। ਤਾਂ ਕਰਕੇ ਕੀਟ ਜ਼ਰੂਰੀ ਹੈ ਅਤੇ ਸਲੇਟੀ ਭੁੰਡ ਨੂੰ ਨਾ ਮਾਰਿਆ ਜਾਵੇ, ਨਾ ਮੇਜਰ ਪੈਸਟਾਂ ਦੇ ਵਿੱਚ ਲਿਆਇਆ ਜਾਵੇ ਸਪਰੇਇੰਗ ਕਰ ਕਰਕੇ। ਅਤੇ ਤੁਹਾਨੂੰ ਕੋਈ ਗੱਲਬਾਤ ਇਹਦੇ ਵਿੱਚ ਚੰਗੀ ਲੱਗੀ ਤਾਂ ਜ਼ਰੂਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ, ਅੱਗੇ ਤੋਂ ਅੱਗੇ ਕਰਿਓ ਸ਼ੇਅਰ। ਤਾਂ ਸਾਥੀਓ, ਆਪਣੇ ਫਲਾਂ ਦੀ ਫੁੱਲ ਗੁੱਡੀ ਤੋਂ ਕੋਈ ਵੀ ਕੀੜਾ ਖਾ ਜਾਵੇ ਕੋਈ ਦਿੱਕਤ ਨਹੀਂ, ਪਰ ਪੌਦਾ ਸੰਕੇਤ ਦੇ ਰਿਹਾ ਪਹਿਲਾਂ ਫੁੱਲ ਚਿੱਟਾ ਸੀ ਵੀ ਮੇਰੇ ਕੋਲ ਆ ਜਾਓ, ਮੈਨੂੰ ਤੁਹਾਡੀ ਕੀਟਾਂ ਦੀ ਜ਼ਰੂਰਤ ਹੈ। ਹੁਣ ਰੰਗ ਪਰਿਵਰਤਨ ਸਟਾਰਟ ਕਰਨਾ ਹੋ ਗਿਆ, ਹੁਣ ਪੌਦਾ ਹੈ ਜਿਹੜਾ, ਪੌਦੇ ਦਾ ਫੁੱਲ ਹੈ, ਉਹ ਕੀਟਾਂ ਨੂੰ ਦੱਸ ਦਿੰਦਾ ਵੀ ਮੇਰਾ ਕੰਮ ਹੋ ਗਿਆ, ਹੁਣ ਮੇਰੇ ਕੋਲ ਨਾ ਆਇਓ, ਆਪਾਂ ਆਪਦਾ ਕੰਮ ਪ੍ਰਕਿਰਿਆ ਪੂਰੀ ਕਰ ਲਈ। ਤਾਂ ਇਹ ਪਰਾਗਣ ਹੋ ਚੁੱਕਿਆ ਹੁਣ ਇਸ ਫੁੱਲ ਦੇ ਵਿੱਚ, ਜਿਹੜਾ ਰੰਗ ਪਰਿਵਰਤਨ ਹੋ ਗਿਆ, ਚਿੱਟੇ ਫੁੱਲ ਤੋਂ ਹੋਰ ਦੂਜੇ ਰੰਗ ਦੀ ਔਰ ਪ੍ਰਵੇਸ਼ ਹੋ ਗਿਆ, ਗੁਲਾਬੀ ਰੰਗ ਦੀ ਔਰ ਪ੍ਰਵੇਸ਼ ਹੋ ਗਿਆ, ਤਾਂ ਮੰਨ ਲਓ ਵੀ ਇਹ ਪਰਾਗਣ ਹੋ ਗਿਆ। ਤਾਂ ਇਹੋ ਜਿਹੀਆਂ ਚੀਜ਼ਾਂ, ਟੈਕਨੀਕਲ ਚੀਜ਼ਾਂ 'ਤੇ ਤੁਸੀਂ ਧਿਆਨ ਦਿਓ ਅਤੇ ਜ਼ਿਆਦਾ ਪੈਸਟੀਸਾਈਡ ਵੱਲ ਨਾ ਜਾਓ, ਰੈਡੂ ਘੋਲ ਦਾ ਯੂਜ ਕਰੋ, ਨਿੰਮ ਓਇਲ ਦਾ ਯੂਜ ਕਰੋ, ਬਹੁਤ ਵਧੀਆ ਇਨਸੈਕਟੀਸਾਈਡ ਹੈ, ਨਿੰਮ ਓਇਲ ਘਰੇ ਬਣਾ ਕੇ ਯੂਜ ਕਰੋ, ਵਿੱਚ ਸੈਂਪੂ ਪਾਓ, ਤੁਹਾਨੂੰ 50% ਗੁਲਾਬੀ ਸੁੰਡੀ 'ਤੇ ਫਾਇਦਾ ਮਿਲੂਗਾ। ਬਾਕੀ ਜਿੰਨੀ ਸਪਰੇਆਂ ਕਰੋਗੇ ਉਨਾ ਹੀ ਘਾਟਾ ਹੈ, ਆਪਣਾ ਤਾਂ ਕਹਿਣਾ ਆਹੀ ਹੈ। ਜਿੰਨੇ ਵੀ ਐਕਸਪੈਰੀਮੈਂਟ ਕੀਤੇ ਹੈ, ਪੈਸਟ ਫਰੀ ਦੇ ਵਿੱਚ ਖੜ੍ਹੇ ਹੈ ਕੋਟਨ ਦੇ ਵਿੱਚ, ਕਿਸੇ ਭਰਾ ਨੇ ਦੇਖਣਾ ਹੋਵੇ ਤਾਂ ਕੰਟੈਕਟ ਕਰ ਸਕਦਾ ਹੈ, ਵਟਸਐਪ ਰਾਹੀਂ, ਕੋਲ ਰਾਹੀਂ, ਕਿਸੇ ਰਾਹੀਂ ਵੀ ਕਰ ਸਕਦੇ ਹਾਂ, ਆਪਾਂ ਤੁਹਾਡੇ ਲਈ ਤਿਆਰ ਹੈ। ਬਸ ਗੱਲ ਕੀ ਕਰਨੀ, ਆਪਾਂ ਨੂੰ ਕੋਈ ਦਲਾਲ ਘੋਲ ਦੇ ਬਾਰੇ ਕੋਈ ਕੁਐਸਚਨ ਨਹੀਂ ਕਰਨਾ, ਕਿਉਂਕਿ ਤੁਹਾਨੂੰ ਮੈਂ ਸਾਰੀ ਵਧੀਆ ਤਰੀਕੇ ਨਾਲ ਦੱਸ ਦਿੱਤਾ ਦਲਾਲ ਘੋਲ ਕਿਵੇਂ ਕਰਨਾ। ਇੱਕ ਗੱਲ ਹੋਰ ਦੱਸ ਦਿਆਂ ਮੈਂ, ਜਿਵੇਂ ਵੀ ਤੁਸੀਂ ਸੋਚਦੇ 2.5 ਕਿਲੋ ਪਾ ਲਈ, ਐਵੇਂ ਪਾ ਲਈ, ਤੁਹਾਨੂੰ ਬਿੱਘੇ ਦੀ ਡੋਜ਼ ਹੋਰ ਦੱਸਦਾ, 5 ਕਨਾਲਾਂ ਦੀ, 1.5 kg DAP, 1.5 urea, 200 g 33% ਜ਼ਿੰਕ, ਤਾਂ ਤੁਸੀਂ ਯੂਜ ਕਰ ਸਕਦੇ ਹੋ ਬਿੱਘੇ ਦੇ ਹਿਸਾਬ ਨਾਲ। ਤਾਂ ਸਾਥੀਓ, ਆਹੀ ਮੇਰੀ ਰਿਕੁਐਸਟ ਹੈ, ਸਵੇਰ ਤੋਂ ਲੈ ਕੇ ਸ਼ਾਮ ਤੀਕਰ ਫਾਰਮਰਾਂ ਦੇ ਨਾਲ ਮਿਲ ਕੇ ਰਹਿੰਦੇ ਹਾਂ, ਸਮਝਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਸਾਥੀ ਦੂਜੇ ਵੀ ਸਾਥ ਦੇਣ, ਨੌਜਵਾਨ ਸਾਥੀ ਸਾਥ ਦੇਣ, ਤਾਂ ਥੋੜ੍ਹਾ ਜਿਹਾ ਸਮਝ ਕੇ ਇਸ ਸਿਸਟਮ ਨੂੰ ਅੱਗੇ ਤੋਂ ਅੱਗੇ ਫੈਲਾਇਆ ਜਾਵੇ, ਤਾਂ ਕਰਕੇ ਆਪਣਾ ਫਾਇਦਾ ਹੋ ਸਕੇ। ਧੰਨਵਾਦ ਸਾਥੀਓ, ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ।